ਓਏ ਮਿੱਠੂ, ਤੈਨੂੰ ਪਤਾ ਵਾ ਲੋਕ ਮੇਰੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਿਉਂ ਨਹੀਂ ਕਰਦੇ? ਉਹਨਾਂ ਨੂੰ ਡਰ ਆ ਕਿ ਕਿਤੇ ਮੈਂ ਕਾਮਯਾਬ ਨਾ ਹੋ ਜਾਵਾਂ। ਅਗਰ ਉਹਨਾਂ ਨੂੰ ਡਰ ਨਾ ਹੋਵੇ ਤਾਂ ਸਾਰੇ ਮੈਨੂੰ ਸਬਸਕ੍ਰਾਈਬ ਵੀ ਕਰਨ ਚੈਨਲ ਨੂੰ ਅਤੇ ਵੀਡੀਓ ਨੂੰ ਲਾਈਕ ਵੀ ਕਰਨ। ਇਹ ਉਹਨਾਂ ਸਾਰਿਆਂ ਵਾਸਤੇ ਪੈਗਾਮ ਆ ਜਿਹੜੇ ਮੇਰੀ ਵੀਡੀਓ ਵੇਖ ਕੇ ਨਾ ਲਾਈਕ ਕਰਦੇ ਆ ਨਾ ਚੈਨਲ ਸਬਸਕ੍ਰਾਈਬ ਕਰਦੇ ਆ। ਅੱਲਾ ਹਾਫਿਜ਼।